आप लोगों के लिए एक चैलेंज है। लक्ष्य चौधरी और अर्चित ने रिसेंटली एक न्यू कार खरीदी है जिसके अंदर एल्विश भी थे। तो आप लोग मुझे बता सकते हो कि ये कार कौन सी है। ਬਾਜ਼ ਵਾਂਗੂ ਤੱਕਦਾ ਏ ਨਾਰਾ ਲਾਈਕ ਅ ਮੈਨੀਅਕ ਮਹਿੰਗੀ ਮਹਿੰਗੀ ਰੱਖਦਾ ਏ ਕਾਰਾ ਲਾਈਕ ਅ ਮੈਨੀਅਕ ਕਬਰੂ ਨੂੰ ਚੜਦਾ ਏ ਪਾਰਾ ਲਾਈਕ ਅ ਮੈਨੀਅਕ ਅਸਲੇ ਵੀ ਰੱਖਦਾ ਏ 18 ਲਾਈਕ ਅ ਮੈਨੀਅਕ ਕੰਮ ਸਾਰੇ ਟੇਡੇ ਕਰੇ ਮੁੰਡਾ ਲਾਈਕ ਅ ਮੈਨੀਅਕ ਮੇਕੀ ਮਾਰੀ ਡੈਡੀ ਮਨੀ ਬੇਬੀ ਲਾਈਕ ਅ ਮੈਨੀਅਕ ਕੰਮ ਜਿਹੜਾ ਛੇੜੇ ਪੂਰਾ ਕਰੇ ਲਾਈਕ ਅ ਮੈਨੀਅਕ ਮਸਲੇ ਨਬੇੜੇ ਹੱਲ ਕਰੇ ਲਾਈਕ ਅ ਮੈਨੀਅਕ I'm a maniac